ਗੱਲ ਸੁਣ ਟੈਡੀ ਬੱਕਰੀ ਆ ਤੇਰੇ ਵਿਰਾ ਨੇ ਜੋ ਕੀਤਾ ਕੀ ਲਾਏ ਕੀਤਾ ਕੀ ਕੋਈ ਜਨਾ ਨੀ ਲਾਇਆ ਕਹਿੰਦੇ ਜੀ ਬੇਵਾ ਤੇ 5 ਲੱਖ ਰੁਪਇਆ ਦਿਓ ਪਾਗਲ ਨੇ ਨਹੀਂ ਤੇ ਸਾਰੇ ਲੱਗ ਜਾਂਦੇ ਨੇ ਕਾਜੂ ਲਾ ਕੇ ਘੋਟਿਆ ਸਾਗ ਮੱਖਣ ਦਾ ਤੜਕਾ ਲਾ ਕੇ ਤੇ ਗੰਨਿਆਂ ਦੀ ਭਰੀ ਭੇਜੀ ਲਿਆ ਉਹ ਫਿਰ ਮੇਰਾ ਰਸਤੇ ਚ ਹੀ ਵੇਖਿਆ ਸਾਰਾ ਕੁਛ ਕਿਰਾਏ ਭਾੜੇ ਦਾ ਮਸਲਾ ਸੀ ਐ ਰੱਖ ਲੈ ਆਪਣੇ ਪੁੱਤਰ ਦੇ ਜਿੱਥੇ ਮਰਜ਼ੀ ਲਾ ਦੇ ਸਾਡੇ ਘਰ ਕੀ ਲੈਣਾ ਹੈ ਸਾਹ ਲੈਣਾ ਆ ਭੁੱਲ ਗਿਆ ਮਰਨ ਲੱਗਿਆ ਮੇਰੇ ਪਿਓ ਨੇ ਕਿਹਾ ਸੀ ਕਿ ਸ਼ਹਿਰ ਚਲੇ ਜਾ ਤੇ ਤੇਰੇ ਤਾਇਆ ਤੇਰੀ ਮੰਗ ਪਈ ਹੈ ਔਰ ਤੇ ਮੈਂ ਆਪਣੀ ਮੰਗ ਲੈਣ ਆਇਆ ਅਸੀਂ ਪੇਂਡੂ ਲੋਕ ਨਾ ਤੇ ਦਿੱਤੀ ਜ਼ਬਾਨ ਛੱਡਨੇ ਆ ਤੇ ਨਾ ਕੀਤੀ ਮੰਗ ਛੱਡਨੇ ਆ ਓਏ ਸ਼ਰਾਫਤ ਨਾਲ ਮੇਰੀ ਮੰਗ ਵਾਪਸ ਕਰ ਓਏ 10 ਕੁ ਦਿਨ ਦੀ ਤੇ ਸਰਦੀ ਰਹਿ ਗਈ ਮੈਂ ਚਾਹਨਾ ਕਿ ਜਾਂਦੀਆਂ ਸਰਦੀਆਂ ਦੀਆਂ ਬਹਾਰਾਂ ਚੱਖ ਲਾ ਫਿਰ ਤੇ ਜਨਾਨੀ ਇੱਕੋ ਜਿਹੀ ਹੈ ਜਿੱਥੇ ਮਰਜ਼ੀ ਪਈ ਹੋਵੇ ਨਾ ਮੇਰੇ ਬੱਚਿਆ ਤੇਰੇ ਪਿਓ ਨਾਲ ਮੇਰੀ ਗੱਲ ਇੱਕ ਵਾਰੀ ਹੋਈ ਹੈ ਗੱਲ ਪੱਕੀ ਨਹੀਂ ਸੀ ਓਏ ਰਾਮ ਨੇ ਮੇਰਾ ਆਪਾ ਡਰ ਜਾਂਦਾ ਈ ਜੇ ਮੈਨੂੰ ਮੇਰੀ ਮੰਗ ਨਾ ਦਿੱਤੀ ਤਾਂ ਮੈਂ ਟੋਟੇ ਕਰ ਦੇਗਾ ਛੇ ਛੇ ਦੀ ਮੇਰੀ ਮੰਗ ਮੇਰੇ ਮੋਢਿਆਂ ਤੇ ਰੱਖੋ ਕਿਉਂਕਿ ਪਿੰਡ ਬੰਦੇ ਇੰਤਜ਼ਾਰ ਕਰ ਰਹੇ ਨੇ ਸਾਰੀ ਤੁਸੀਂ ਗੱਲ ਸਮਝੇ ਹੋ ਹਾਂਜੀ ਨਹੀਂ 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 ਅੱਬਾ ਮੈਨੂੰ ਇਹਦਾ ਤਾਰਫ ਕਰਾ ਦੇ ਮੈਨੂੰ ਇਹ ਮੇਰਾ ਪੁੱਤਰ ਹੈ ਸੋਨੂ ਤੇ ਮਾਲੂ ਹੈ ਅੰਨੀ ਦੀ ਹੈ ਤੇਰੇ ਚਾਚੇ ਦਾ ਮੈਂ ਪੁੱਤਰ ਪਛਾਣ ਨਹੀਂ ਰਿਹਾ ਸੂਦਾ ਉਹ ਜਿਹੜਾ ਰਾਤ ਨੂੰ ਹੋ ਜਾਂਦਾ ਸੀ ਮੂਦਾ ਹਾਂ ਵੱਡਾ ਹੋ ਗਿਆ ਮੈਂ ਕਿੱਥੇ ਜਾ ਰਿਹਾ ਕਿਤੇ ਓ ਯਾਦ ਕਰ ਜਦੋਂ 3 ਮਹੀਨੇ ਸਕੂਲ ਦੇ ਛੁੱਟੀ ਪਿੰਡ ਆਉਣਾ ਹੁੰਦਾ ਸੀ ਯਾਦ ਹੀ ਥੋੜਾ ਜਿਹਾ ਯਾਦ ਆ ਰਿਹਾ ਡੱਬੀ ਵਾਲਾ ਨਿਕਲ ਜਾ ਕੱਛਾ ਪਾ ਕੇ ਜਦੋਂ ਦੌੜਨਾ ਸੀ ਅੱਧਾ ਕੱਛਾ ਲੱਥਿਆ ਹੁੰਦਾ ਸੀ ਤੇਰਾ ਯਾਦ ਆਈ ਜਦੋਂ ਮੈਂ ਕਹਿੰਦਾ ਕੱਛਾ ਉੱਤੇ ਘਰ ਤੋਂ ਕਹਿੰਦਾ ਨਹੀਂ ਮੈਂ ਦੌੜਨਾ ਹੀ ਇੰਜ ਯਾਦ ਆਏ ਉਹ ਕਾਲੇ ਰੰਗ ਦਾ ਤੇਲ ਯਾਦ ਆਏ ਤੇਰੇ ਚੱਕਰ ਚ ਤਾਇਆ ਲੱਗਣੇ ਆ ਗਏ ਸ਼ਰਾਬ ਪੀ ਕੇ 3 ਕਿਲੋ ਗੋਆ ਖਾ ਗਿਆ ਯਾਦ ਹੈ ਜਦੋਂ ਤੂੰ ਬਾਅਦ ਚ ਗਿਆ ਸੀ ਕਿ ਸ਼ੁਕਰ ਹੈ ਪੈਰ ਨੂੰ ਨੀ ਲੱਗਾ ਯਾਦ ਹੈ ਯਾਦ ਹੈ ਓਏ ਅੱਬਾ ਸੀ ਤੇ ਫਿਰ ਖਾ ਗਿਆ ਹੋਈ ਯਾਦ ਹੀ ਨਹਿਰ ਤੇ ਨਹਾਉਣ ਗਏ ਸਰ ਮੈਂ ਕਿੱਕਰ ਤੇ ਚੜ ਕੇ ਧੋਤੀ ਪਾਈ ਮੈਂ ਛਲਾਂਗ ਮਾਰੀ ਮੇਰੀ ਧੋਤੀ ਉੱਤੇ ਰਹਿ ਗਈ ਯਾਦ ਆਏ ਤੂੰ ਕਿਹਾ ਪਹਿਲੀ ਵਾਰੀ ਵੇਖਿਆ ਕਿੱਕਰ ਤੇ ਬੇਰ ਲੱਗੇ ਯਾਦ ਆਏ ਯਾਦ ਆਏ ਯਾਦ ਆਏ ਪਰੰਤਾ ਫੌਜ ਆ ਓਏ ਅੱਬਾ ਸੀ ਬਸ ਫਿਰ ਗਿਟਕਾ ਸਮੇਤ ਹੀ ਖਾ ਗਿਆ ਆਈਏ ਮੇਰੇ ਦਿਲ ਚ ਰਹਿਮ ਆ ਗਿਆ ਸੀ ਮੈਂ ਹੁਣ ਨਹੀਂ ਦੇਣੀ ਐ ਨਾ ਕਰ ਚਾਤਾ ਐ ਨਾ ਕਰ ਮੇਰੀ ਮੇਰੀ ਜਨਾਨੀ ਮੈਨੂੰ ਦੇ ਦੇ ਨਹੀਂ ਅਸੀਂ ਨਹੀਂ ਦੇਣੀ ਐ ਮਿਸਟਰ ਬੀਨ ਦਾ ਸਾਰਾ ਐਟਮਾ ਕਰੇਗਾ ਉਹਦੇ ਨਾਲ ਇਧਰ ਹੈ ਕੌਣ ਪਜਾਮੀ ਟੈਕ ਕਰਨਾ ਜਾ ਜਾ ਕੇ ਤੇ ਜੈਰੀ ਨੂੰ ਭੇਜ ਉਹ ਜਿਹਨੂੰ ਅੰਦਰ ਨਾ ਅੰਦਰ ਮੇਰਾ
ਵੱਡਾ ਬੱਚਾ ਜਿਹੜਾ ਹੈਗਾ ਉਹ ਫੈਸਲਾ ਕਰੇਗਾ। ਉਹ ਜਿਹੜਾ ਤੇਰੇ ਤੋਂ 2 ਸਾਲ ਵੱਡਾ ਉਹ ਚਾਰੋ ਬੱਚੇ ਮੇਰੇ ਮੰਨਣ ਭਲਵਈਆ ਸਾਹਿਬ ਇਹਦਾ ਲੇਖ ਆਇਆ ਭਲਵਈਆ ਸਾਹਿਬ ਕਿੱਥੇ ਰਹਿ ਗਿਆ ਸੀ ਉਹ ਤੇ ਤੁਹਾਡੀ ਯਾਦ ਜ਼ਰੂਰ ਹੋ ਕੇ ਪਾਗਲ ਹੋ ਗਈ ਹੈ ਯਾਦ ਇਹ ਭੈਣ ਨਾਲ ਬਹੁਤ ਪਿਆਰ ਕਰਦਾ ਤਾਂ ਰੋ ਰਿਹਾ ਜਾਂ ਇਸ ਲਈ ਰੋ ਰਿਹਾ ਕੋਈ ਨਾਸ਼ਤਾ ਮੁੱਲ ਲੈਣਾ ਪੈਣਾ ਇਹਨਾਂ ਨੂੰ ਉਹ ਇੰਤਜ਼ਾਰ ਕਰ ਰਹੀ ਨਿਮਾਣੀ ਤੁਹਾਡਾ ਮੈਂ ਇੱਥੇ ਤੁਹਾਡੀ ਭੈਣ ਲਈ ਆਇਆ ਆਪਣੇ ਆਪ ਲਈ ਨਹੀਂ ਆਇਆ ਨਹੀਂ ਤੁਹਾਨੂੰ ਵੇਖ ਕੇ ਖੁਸ਼ੀ ਦੇ ਆਸੂ ਨਿਕਲ ਗਏ ਉਹ ਠਹਿਰ ਜਾ ਇਹਦੇ ਮਗਰ ਮੱਛਰ ਦੇ ਆਸੂ ਨਾ ਕੱਢ ਜਾਂ ਲੈ ਕੇ ਆ ਜਾ ਹੋ ਗਏ ਲਿਆ ਮੇਰੀ ਜਨਾਨੀ ਮੇਰੇ ਮੋਢਿਆਂ ਤੇ ਰੱਖੋ ਛੋਟੀ ਹੈ ਛੋਟੀ ਹਾਂ ਛੋਟੀ ਹੈ ਨਾ ਆ ਜਾ ਅੱਛਾ ਅਮਾਨਤ ਪੁੱਤ ਤੇ ਮੈਂ ਮੇਰੀ ਭੈਣ ਮੈਂ ਨਹੀਂ ਜਾਣ ਦੇਣੀ ਜ਼ਾਹਿਰ ਏ ਜਦੋਂ ਭੈਣਾਂ ਜੁਦਾ ਹੋਣ ਬੰਦਾ ਰੋਂਦਾ ਤੇ ਹੈ ਹੀ ਏ ਕਲੇਜੇ ਨੂੰ ਹੱਥ ਪੈ ਜਾਂਦਾ ਭਲਵਈਆ ਸਾਹਿਬ ਇਹ ਕੱਲ ਤੋਂ ਭਰਾ ਦਾ ਰੋਲ ਮੈਂ ਕਰਾਂਗਾ ਮੰਨੀ ਜਿਆ ਬੱਚਿਆ ਤੈਨੂੰ ਕੋਈ ਬਹੁਤਾ ਹੀ ਡਰਾਮਾ ਚੜ ਗਿਆ ਪੈਸੇ ਮੇਰੇ ਲੱਗਣੇ ਨੇ ਤੇ ਰੋਣਾ ਤੈਨੂੰ ਅਤੀਆ ਰਾਣੀਆਂ ਲੈ ਜਾ ਪੁੱਤਰ ਲੈ ਜਾ ਮਿਹਨਤ ਮਜ਼ਦੂਰੀ ਕਰਨਾ ਹੋਰ ਕੀ ਮਾਸੂਮ ਸਾਡੇ ਪਿੰਡ ਵੀ ਇੱਕ ਕੁੱਕੜੀ ਮਾਸੂਮ ਸੀ 2 ਜ਼ਰਦੀਆਂ ਵਾਲਾ 1 ਆਂਡਾ ਦਿੰਦੀ ਸੀ ਪ੍ਰੇਸ਼ਨ ਹੋਇਆ ਬੱਚੀ ਦਾ ਮੈਂ ਘੁੰਡ ਚੁੱਕਣਾ ਪੁੱਤਰ ਪਹਿਲੀ ਵਾਰੀ ਤੇਰਾ ਮੇਰੇ ਤੋਂ ਨਰਮ ਦਿਲ ਨਾਲ ਆਰਾਮ ਇਹਨੂੰ ਤੇ ਕੋਈ ਬਹੁਤ ਹੀ ਦੁੱਖ ਲੱਗਾ ਹੈ ਲੈ ਜਾ ਲੈ ਜਾ ਲੈ ਜਾ ਲੈ ਜਾ ਬਸ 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 ਤੂੰ ਕੀ ਲੈਣਾ ਬਲਕਿ ਮੈਨੂੰ ਕਿਤੇ ਗੋਡਿਓ ਲੈਣਾ
ਮੈਨੂੰ ਮੋਢੇ ਤੇ ਚੁਕਾਉਣ ਦੇ ਮੈਂ ਕਿਹਾ ਤੂੰ ਘਬਰਾ ਰਹਾ ਲੈ ਘਬਰਾ ਰਹਾ ਜੇ ਮੈਨੂੰ ਇਹ ਫਿਕਰ ਪਿਆ ਜਾਂਦੀ ਨਾ ਫੇਲ ਹੋ ਜਾ ਲੈ ਜਾ ਸ਼ਾਬਾਸ਼ ਲੈ ਜਾ ਪੁੱਤਰ ਲੈ ਜੱਟਾ ਉਹ ਕਿੱਥੇ ਲੈ ਜਾ ਰਕਸ਼ੇ ਵਾਲਾ ਮੈਂ ਫਿਰ ਲੋਕੀ ਪੁੱਛਣਗੇ ਖੋਤੇ ਵਾਲਾ ਕੀ ਵਾਕਿਆ ਸੀ ਚੁੱਕ ਦਿਓ ਯਾਰ ਰੋ ਕਿਉਂ ਨੀ ਗਈ ਪੁੱਤਰ ਉਹਨੇ ਕਿਉਂ ਰਾਣਾ ਰੋ ਨੂੰ ਉਹ ਜਿਹੜੇ ਲੈ ਚੱਲੇ ਤੇ ਫਿਰ ਦਿਓ ਜਿਹੜੇ ਲੈ ਕੇ ਜਾਣੇ ਨੂੰ ਇਹ ਮੈਨੂੰ ਕਿਉਂ ਲੱਗਦਾ ਮੈਂ ਇਧਰੋਂ ਚੁੱਕਣਾ ਤੂੰ ਪਿੱਛੋਂ ਚੁੱਕ ਦੇਣਾ ਮੈਨੂੰ ਹੁਣ ਬਈਏ ਕਾਣੇ ਕਰਕੇ ਭੈਣਾਂ ਨਹੀਂ ਵਸਦੀਆਂ ਮੈਂ ਅੰਦਰ ਜਾ ਕੇ ਟਰਾਈ ਲਾਂਗਾ ਬੈਠੋ ਤੁਸੀਂ ਦੋ ਚਾਰ ਗੱਲਾਂ ਕਰ ਲਓ ਨੋ ਪ੍ਰੋਬਲਮ ਦੋ ਚਾਰ ਗੱਲਾਂ ਨਹੀਂ ਮੈਨੂੰ ਟਾਈਮ ਲੱਗ ਜਾਣਾ ਥੋੜਾ ਬਹੁਤ ਕੋਈ ਨਾ ਤੈਨੂੰ ਕਿਸ਼ਤਾਂ ਤੇ ਜੋ ਮਿਲ ਰਿਹਾ ਰੋਈ ਨਾ ਮੈਂ ਤੈਨੂੰ ਦੱਸਾਂ ਰੋਈ ਨਾ ਮੇਰੇ ਪਿੱਛੇ ਆਰਾਮ ਨਾਲ ਬੱਚਾ